अभी 200 सुई तीजा सुना। अच्छा हाले तक लगी है कुदा 2 महीने कुदा। अच्छा 2 महीने गब्बन भी गया माशाल्लाह। हाँ जी माशाल्लाह फ्रेश दंद ने 8 फ्रेश लवी बकरी लवी कितने ने नो लवी हाँ लवी बकरी जी लवी बकरी 200 सुई है काटे की नहीं है कि तीजे सुबह जाके बकरी बन गई। अच्छा जी 2 दिन सीबा ना बड़ी छोटी का नहीं हुआ। अच्छा जनरल मैं ना हर तीजे बंदे नूं मंडी चला जावां या वीडियो वेखां तीजा बंदा आई कहता 4 किलो 5 किलो मैं ना मंडियों 1-2 बारी खरीद के भी लियानी है ठीक है जी टीका ची 1.5 किलो ਤਾਂ ਨਹੀਂ ਜਾਂਦੀਆਂ ਕਿ ਮੈਨੂੰ ਅਗਲੇ ਬੰਦੇ ਪਤਾ ਕੀ ਮੈਂ ਗੱਲ ਕਰਾਂ ਨਾ ਕਿਸੇ ਨਾਲ ਕਿ ਮੈਨੂੰ ਲੋਕ ਕਹਿੰਦੇ ਨੇ ਜਿਹਨਾਂ ਰੱਖੀਆਂ ਕਿ ਭਾਵੇਂ ਜਿਹੜੀ ਬੱਕਰੀ 2 ਕਿਲੋ ਦੁੱਧ ਚਵਾ ਦੇ ਨਾ ਅੱਜ ਦੇ ਦੌਰ ਦੀ ਉਹੀ ਵੱਡੀ ਬੱਕਰੀ ਹੈ 8 ਮਹੀਨੇ ਬਕਰੀ ਸੁਣਾ ਲਈ ਧਾਰਾ ਉਹੀ ਮੈਂ ਵੇਖ ਰਿਹਾ ਤੁਸੀਂ ਕਿਹਾ ਹੈ ਕੁਛ ਨਹੀਂ ਥੱਲੇ ਧਾਰਾ ਹੈਗੀ ਧਾਰਾ ਨੇ ਨਾ ਹੁਣ ਐਵੇਂ ਤੁਹਾਨੂੰ ਕਹਿ ਰਹੀ ਕਿਲੋ ਕਰ ਦਿੰਦੀ ਝੂਠ ਵਾਲੀ ਗੱਲ ਹੀ ਝੂਠ ਵਾਲੀ ਗੱਲ ਹੀ ਹੈ ਮੈਨੂੰ ਤਾਂ ਬੜੀ ਕਿਉਰਿਓਸਿਟੀ ਹੈਗੀ ਹੈ ਕਿ ਅੱਲਾ ਖੈਰ ਕਰੇ ਹੁਣ ਸਵੇਰ ਤੇ ਮੈਂ ਉਹਦਾ ਦੁੱਧ ਚੂਆਂ ਤੇ ਇਹਦਾ ਵੀ ਇੱਕ ਵਾਰੀ ਚੋ ਕੇ ਵੇਖਾਂ ਕਿ ਦੋਵੇਂ ਵਾਕਈ ਇੰਨਾ ਕਰ ਰਹੀਆਂ ਕਿੰਨਾ ਪਹਿਲੇ ਆ ਸੁਬਹ ਕੀ ਬਾਅਦ ਉਸ ਸੁਬਹ ਗੱਲਾਂ ਕੀ ਲਿਖਿਆ ਜੇ ਤੇ ਉਸ ਬੱਕਰੀ ਨੇ ਤੇ ਇਸ ਬੱਕਰੀ ਨੇ ਜਾਨੀ ਨੇ ਇਹਨਾਂ ਦੁੱਧ ਕੀਤਾ ਹਾਂਜੀ ਤੇ ਇਹਦੀ ਮੈਂ ਤੁਹਾਡੇ ਕੋਲ ਪਾਠ ਲੈਣੀ ਕਿਉਂਕਿ ਉਹਦੀ ਨਸਲ ਤੇ ਕੋਈ ਜਾਣੀ ਹੈ ਮੇਰੀ बिस्मिल्लाहिर्रहमानिर्रहीम नाज़रीन एक बार फिर से आपको खुशामदीद कहते हैं देसी गोल्ड ब्लॉगर में तो माशाल्लाह एक और खूबसूरत नागरी सी गद्दी है वो बकरी है इसको भाईजान से पूछते हैं गोली भाई से क्या नस्ल है और क्या गोल है इसका जी सामने को भाईजान जी अल्हम्दुलिल्लाह माशाल्लाह माशाल्लाह नागरी बकरी है जी हाँ जी नागरी डब्बी अच्छा भी नागरी डब्बी है ਰੱਬ ਛੋਟਾ ਹੀ ਰੱਬ ਛੋਟਾ ਹੀ ਜਿਵੇਂ ਪਿਛਲੀ ਜੇ ਰੱਬ ਛੋਟਾ ਸੀ ਹਾਂਜੀ ਠੀਕ ਹੋ ਗਿਆ ਸਹੀ ਹੋ ਗਿਆ ਤੇ ਮਾਸ਼ਾਅੱਲਾ ਆਪਣਾ ਇਹ ਬੱਕਰੀ ਦਾ ਕੀ ਹਿਸਾਬ ਕਿਤਾਬ ਹੈ ਕਿੰਨੇ ਕੇ ਸੂਏ ਸੂਈ ਹੈ ਕਿੰਨੀ ਕੁ ਉਮਰ ਹੈ ਇਹਦੀ ਕੀ ਹਿਸਾਬ ਹੈ ਇਹ ਵੀ 200 ਸੂਈ ਤੀਜਾ ਸੁਣਾ ਅੱਛਾ ਹਾਲੇ ਤੱਕ ਲੱਗੀ ਹੈ ਕੁਦਾ 2 ਮਹੀਨੇ ਕੁਦਾ ਅੱਛਾ 2 ਮਹੀਨੇ ਗੱਬਨ ਵੀ ਗਿਆ ਮਾਸ਼ਾਅੱਲਾ ਹਾਂਜੀ ਮਾਸ਼ਾਅੱਲਾ ਸਿੰਘ ਬੜੇ ਨੇ ਕਿੰਨੇ ਬਦਾਮ ਬਦਾਮ ਦੇ ਕੇ ਸਿੰਘ ਬਦਾਮ ਹੀ ਨਹੀਂ ਚੈੱਕ ਕਰ ਉਹਨੇ ਜਾਨੀ ਬਦਾਮ ਨੇ ਹਾਂਜੀ ਤੇ ਆਪਣਾ ਕੀ ਕਹਿੰਦੇ ਨੇ 2 ਸੂਏ ਸੂਈ ਹੈ ਹਾਂਜੀ 200 ਸੂਈ ਕੀ ਕੀਤਾ ਨੇ 2 ਸੂਏ ਸੀ 200 में पहले सुबह जी पट्ठा लिया दूसरी सुबह 2 पट्ठा लिया ਤੇ ਹੁਣ ਦੰਦੋਂ ਤੇ ਪੂਰੀ ਹੋ ਗਈ ਨੂੰ नहीं पूरी कितों ਫਿਰ फ्रेश दंद ने 8 फ्रेश लवी बकरी लवी कितने ने नो लवी हाँ लवी बकरी जी लवी बकरी 2 सुबह सुई है काटे की नहीं है कि तीजे सुबह जाके बकरी बन गई। अच्छा जी ठीक हो गया अब पूछ रही कटी है पीछे नहीं कुछ नहीं है जी अच्छा जी है जी ठीक हो गया ते अपना माशाल्लाह कितना दूध कर दी वो तो खैर ना है कोई 5 किलो और जान जो सरकार सारी ना 5 किलो करी जाओ वो पीछे असली लिली की आली लाड़ी थी किसी देने भी नहीं है। अच्छा ਤੇ ਨਹੀਂ ਵਾਕਈ ਇਹ ਵਜੂਦ ਬੱਕਰੀ ਹੈ ਕੰਮ ਗਾਵਾਂ ਲਈ। ਅੱਛਾ ਜੀ ਹਾਂਜੀ ਇਸ ਤੇ ਹਾਈਟ ਇਹਦਾ ਨਾਂ ਹੀ ਅਸੀਂ ਰੱਖਿਆ ਛੋਟੀ ਗਾਂ ਇਹ ਤੇ ਹਾਈਟ ਵੀ ਉੱਡੀ ਨਹੀਂ ਛੋਟੀ ਗਾਂ ਨਾਂ ਰੱਖਿਆ छोटी गाय का नाम रखा है अच्छा ਕੰਮ ਪੂਰੇ ਨੇ लो जी ये छोटी गाय है क्या देना जी 5 किलो दूध दे इस टाइम की कर रही है 2-2.5 महीने ਤੁਸੀਂ ਕਹਿੰਦੇ ਗੱਬਰ ਤੇ ਇਸ ਟਾਈਮ ਕੀ ਕਰਦੀ ਪਈ ਐਸਾ ਕੁਛ ਨਹੀਂ ਹੈਗਾ ਛੋਟੀ ਬੱਕਰੀ ਆ ਉਹ ਤਾਰਾ ਹੈਗੀਆਂ ਧਾਰਾਂ 2-2.5 ਮਹੀਨੇ ਗਾ ਰਹੇ ਸੂਈ ਨੂੰ 8 ਮਹੀਨੇ ਅੱਛਾ 8 ਮਹੀਨੇ ਹੋ ਗਏ ਮਤਲਬ ਲੇਟ ਤੁਸੀਂ ਲਵਾਈ ਹੈ ਤੁਸੀਂ ਇੰਨੀ ਬੱਕਰੀਆਂ ਲੇਟ ਲਵਾਉਂਦੇ ਹੋ, ਕੀ ਵਜ੍ਹਾ ਹੈ ਬੱਕਰੀ ਟੁੱਟਦੀ ਨਹੀਂ ਤੁਹਾਨੂੰ ਪਿਛਲੀ ਵੀਡੀਓ ਜੀ ਆ ਵੀ ਗੱਲ ਕੀ ਨਾਲੇ ਬੱਕਰੀ ਸਾਲ ਚ 200 ਵੇ ਲੈ ਲਈਏ ਤੇ ਬੱਕਰੀ ਉਹਦੀ ਰਹਿ ਜਾਂਦੀ ਅੱਛਾ ਜੀ ਹੋਰ ਜਾਂਦੀ ਚੌਥੇ ਦਿਨ ਬਾਅਦ ਬੱਕਰੀ ਰਹਿ ਜਾਂਦੀ 10 ਵੀ ਲੋ ਬੱਕਰੀ ਦੀ ਲੈ ਲਓ ਸਹੀ ਹੋ ਗਿਆ ਤੇ ਮਾਸ਼ਾਅੱਲਾ ਇਹਦੀ ਹਾਈਟ ਫਾਇਦਾ ਹੀ ਕੋਈ ਹੋਏਗੀ 35 ਕੋਈ ਹੋਏਗੀ 35 34 ਹੋਏਗੀ ਇਹ ਨਹੀਂ ਨੇ ਸਰਕਾਰ ਤੁਸੀਂ ਘਰ ਦੇ ਰੱਖੋ ਸਾਡੀ ਚਲੋ ਦੁੱਧ ਬੜਾ ਇਹ ਤੁਸੀਂ ਉਹ ਜਿਹੜੀ ਮੈਨੂੰ ਦਿੱਤੀ ਉਹਦੇ ਨਾਲ ਵਧਾਤਾ ਜੇ ਹਾਂਜੀ ਉਹ ਵੱਡੀ ਬੱਕਰੀ ਸੀ ਸਹੀ ਵੱਡੀ ਉਹ ਨਹੀਂ ਤੁਸੀਂ 4.5 ਦੀ ਆਵਾਜ਼ ਦਿੱਤੀ ਹੈ ਇਹ ਛੋਟੀ ਬੱਕਰੀ ਹੁੰਦੇ ਤੋਂ ਦੁੱਧ ਨਸੀਬਾਂ ਦਾ ਵੱਡੀ ਛੋਟੀ ਦਾ ਨਹੀਂ ਹੁੰਦਾ ਅੱਛਾ ਦੁੱਧ ਨਸੀਬਾਂ ਦਾ ਵੱਡੀ ਛੋਟੀ ਦਾ ਮਾਨੇ ਕੋਈ ਬੱਕਰੀ ਥੱਲੇ ਬੜਾ ਦੁੱਧ ਬੜੀ ਛੋਟੀ ਮਾਨੇ ਪਰ ਚੰਗੇ ਨਾਂ ਦੀ ਬੱਕਰੀ ਇਹ ਕੰਮ ਗਾਵਾਂ ਲਈ ਅੱਛਾ ਜੀ ਚਲੋ ਜੀ ਕੋਈ ਨਹੀਂ ਇਹ ਹੁਣ ਤੇ ਸਾਡਾ ਝੜਨਾ ਜਿਹੜਾ ਨਾ ਵਾਹ ਪੈ ਗਿਆ ਤੇ ਕੋਈ ਨਹੀਂ ਫਿਰ ਹੁਣ 2.5 ਮਹੀਨੇ ਦੀ ਗੱਬਰ 2.5 ਮਹੀਨੇ ਦਾ ਪਤਾ ਲੱਗ ਜਾਏਗਾ ਫਿਰ 2 ਮਹੀਨੇ ਉਹ ਆਹੋ 2 ਮਹੀਨੇ ਉਹਦਾ ਤੇਰੇ ਪਹਿਲੇ ਨਾ ਸਵਾਲ ਦੇਣਾ 2 ਮਹੀਨੇ ਗੱਬਰ ਜੋ 1 ਮਹੀਨੇ ਦਾ ਪਤਾ ਲੱਗ ਜਾਏਗਾ ਇਹ 4 ਕਰਦੀ 5 ਕਰਦੀ ਕਿੱਥੇ ਜਾਂਦੀ ਹੈ ਕਿਉਂਕਿ ਇਹ ਮੈਨੂੰ ਪਤਾ
ਕਿ ਤੁਸੀਂ ਗੱਲ ਉਹੀ ਕਰ ਦਿਓ ਜੋ ਬੱਕੀ ਥੱਲੇ ਹੁੰਦਾ ਹਾਂਜੀ ਤੇ ਜੇ ਤੁਸੀਂ ਕਹਿੰਦੇ ਤਾਂ ਮੈਂ ਤਾਂ ਬਹਿਸ ਹੀ ਕੋਈ ਨਹੀਂ ਕਰਨੀ ਅੱਲਾ ਦੇ ਹੁਕਮ ਨਾਲ ਫਿਰ ਇਹ ਬਾਜੀ ਕਰੇਗੀ ਕਰਾਵਾਂਗੇ ਤੇ ਫਿਰ ਮੰਨਾਂਗੇ। ਗੱਲ ਨਹੀਂ ਇਨਸ਼ਾਅੱਲਾ ਮੰਨਾਂਗੇ, ਜ਼ਰੂਰ ਮੰਨਾਂਗੇ, ਵੇਖਾਂਗੇ ਵੀ, ਨਾਜ਼ਰੀਨ ਨੂੰ ਵਿਖਾਵਾਂਗੇ ਵੀ। ਗੱਲ ਹੈ ਕਿ ਜਨਰਲ ਮੈਂ ਨਾ ਹਰ ਤੀਜੇ ਬੰਦੇ ਨੂੰ ਮੰਡੀ ਚਲਾ ਜਾਵਾਂ ਜਾਂ ਵੀਡੀਓ ਵੇਖਾਂ, ਤੀਜਾ ਬੰਦਾ ਇਹੀ ਕਹਿੰਦਾ 4 ਕਿਲੋ 5 ਕਿਲੋ, ਮੈਂ ਨਾ ਮੰਡੀਓ ਇੱਕ ਦੋ ਵਾਰੀ ਖਰੀਦ ਕੇ ਵੀ ਲਿਆਉਂਦੀ ਹਾਂ ਠੀਕ ਹੈ ਜੀ। ਕੀਤਾ ਕਿ 1.5 ਕਿਲੋ ਤਾਂ ਨਹੀਂ ਜਾਂਦੀਆਂ ਕਿ ਮੈਨੂੰ ਅਗਲੇ ਬੰਦੇ ਪਤਾ ਕੀ, ਜੇ ਮੈਂ ਗੱਲ ਕਰਾਂ ਨਾ ਕਿਸੇ ਨਾਲ ਕਿ ਮੈਨੂੰ ਲੋਕ ਕਹਿੰਦੇ ਨੇ ਜਿਹਨਾਂ ਰੱਖੀਆਂ ਕਿ ਭਾਵੇਂ ਜਿਹੜੀ ਬੱਕਰੀ 2 ਕਿਲੋ ਦੁੱਧ ਚਵਾ ਦੇ ਨਾ ਅੱਜ ਦੇ ਦੌਰ ਦੀ ਉਹੀ ਵੱਡੀ ਬੱਕਰੀ ਹੈ। ਹਾਂਜੀ ਸਹੀ ਕਹਿੰਦੇ ਜੈਨੂਅਨ ਮੈਨੂੰ ਲੋਕ ਅੱਗੋਂ ਇਹੀ ਕਹਿੰਦੇ ਨੇ ਕਿ ਜਿਹੜੀ ਅੱਜ ਦੇ ਦੌਰ 'ਚ ਦੋ ਚਵਾ ਦੇਵੇ 2 ਕਿਲੋ ਉਹ ਵੱਡੀ ਬੱਕਰੀ ਹੈ। ਸਹੀ ਕਹਿੰਦੇ ਉਹ ਬੱਕਰੀਆਂ ਵੀ ਤੋਂ ਜਾਂਦੀਆਂ ਨੇ। ਅੱਛਾ ਜੀ, ਮਸਲਾ ਨਹੀਂ ਹੈ ਇਹ ਬੱਕਰੀਆਂ ਦੋ ਗਲੀਆਂ ਬੱਕਰੀਆਂ ਦੇਸੀ ਪਿਓਰ ਬੱਕਰੀਆਂ ਇਹਨਾਂ ਨੇ ਮੈਨੂੰ ਲੱਗਦਾ ਚੀਨੀਆਂ ਦੇ ਕਰਨੀਆਂ ਹੋਈਆਂ ਇਹਦੇ ਕੋਲੋਂ ਕਰਦੀਆਂ ਚੰਗੀਆਂ ਇੰਨੀ ਲਾਮ ਨਹੀਂ ਕਰ ਸਕਦੇ ਜਿੰਨੀ ਲਾਮ ਇਹਨਾਂ ਨੇ ਕਰਤੀ। ਇੱਕ ਟੱਕ ਰੱਖ ਲਾਮ ਤੋਂ ਕੀ ਮਰਾਦ ਹੈ? ਇੱਕ ਟੱਕ ਰੱਖ ਉਹਦੇ ਕੰਨ 4 5 6 ਮਹੀਨੇ ਦੇ ਕੰਨ ਅੱਛਾ ਜੀ, ਬੱਕਰੀ ਆਮ ਇਹ 3 ਮਹੀਨੇ ਤੋਂ ਬੱਕਰੀ ਨਹੀਂ ਕਰਦੀ। ਆਮ ਬੱਕਰੀ 2-2.5 ਮਹੀਨੇ ਕਰਦੀ, ਉਸ ਤੋਂ ਬਾਅਦ ਲੱਗਦੀ 8 ਮਹੀਨੇ ਬੱਕਰੀ ਸੁਣੋ ਲਈ ਧਾਰਾ ਉਹੀ ਮੈਂ ਵੇਖ ਰਿਹਾ ਤੁਸੀਂ ਕਿਹਾ ਹੈ ਕੁਛ ਨਹੀਂ, ਥੱਲੇ ਧਾਰਾ ਹੈਗੀ ਧਾਰਾ ਨੇ ਨਾ। ਹੁਣ ਐਵੇਂ ਤੁਹਾਨੂੰ ਕਹਿ ਦੀ ਕਿਲੋ ਕਰ ਝੂਠ ਵਾਲੀ ਗੱਲ ਹੀ ਝੂਠ ਵਾਲੀ ਗੱਲ ਹੀ ਹੈ। ਚਲੇ ਸਕਾਂਦੀ ਵੀ ਚੱਲਦਾ ਉਹਨੂੰ ਸਕਾਈ ਹੋਰ ਮਹੀਨੇ ਤੱਕ ਸਾਰਾ ਸਕਾਈ ਹੈਗੀ। ਅੱਛਾ ਫਿਰ ਚੌਥੇ ਮਹੀਨੇ ਬਾਅਦ ਦੁਬਾਰਾ ਬਣਾਉਂਦੇ। ਚਲੋ ਜੀ, ਅੱਲਾ ਦੇ ਹੁਕਮ ਨਾਲ ਇਹਨੂੰ ਜਦੋਂ ਸੂਏਗੀ ਦੁਬਾਰਾ ਵੇਖਾਂਗੇ। ਬਾਕੀ ਵੇਖਣ ਦਾ ਮਜ਼ਾ ਹੀ ਉਦੋਂ ਆਉਣਾ, ਹਾਂ ਜੀ, ਪਤਾ ਹੀ ਉਦੋਂ ਵੀਡੀਓ ਦਾ ਲੱਗਣਾ ਬਣਾਉਣ ਦਾ ਮਜ਼ਾ ਆਉਣਾ। ਜਦੋਂ ਇੰਨਾ ਕਰਨਾ, ਕਿਉਂਕਿ ਸੁਣ ਮੈਂ ਬੜਾ ਥੱਕਿਆ ਪਿਆ। ਹਾਂਜੀ ਵਿਖਾਉਣ ਵਾਲਾ ਬੰਦਾ ਕੋਈ ਨਹੀਂ ਸੀਗਾ। ਹੁਣ ਤੁਸੀਂ ਪਹਿਲੀ ਵਾਰੀ ਮੈਨੂੰ ਕਿਹਾ ਕਿ ਭਾਜੀ ਅਸੀਂ ਵਿਖਾ ਦੇਵਾਂਗੇ। ਇਨਸ਼ਾਅੱਲਾ ਜੀ, ਹੁਣ 2.5 ਮਹੀਨੇ ਦੀ ਸਾਰੀ ਗੱਲ ਹੈ, 3 ਮਹੀਨਿਆਂ ਦੀ ਤੇ ਲੱਗ ਪਤਾ ਜਾਣਗੇ। ਇੱਕ ਜਿਹੜੀ ਅਸੀਂ ਖਰੀਦੀ ਉਹਦਾ ਵੀ ਤੇ ਇਹਦਾ ਵੀ। ਬਾਕੀ ਨਾਜ਼ਰੀਨ ਨੂੰ ਵੇਖਣਗੇ ਤੇ ਅਸੀਂ ਵੀ ਵੇਖਾਂਗੇ। ਮੈਨੂੰ ਤਾਂ ਬੜੀ ਕਿਉਰਿਓਸਿਟੀ ਹੈਗੀ ਹੈ ਕਿ ਅੱਲਾ ਖੈਰ ਕਰੇ ਹੁਣ ਸੁਬਹ ਤੇ ਮੈਂ ਉਹਦਾ ਦੁੱਧ ਚੂਆਂ ਤੇ ਇਹਦਾ ਵੀ ਇੱਕ ਵਾਰੀ ਚੋ ਕੇ ਵੇਖਾਂਗੇ ਦੋਵੇਂ ਵਾਕਈ ਇੰਨਾ ਕਰ ਰਹੇ ਜਿੰਨਾ ਪਹਿਲੇ ਆ ਸੁਬਹ ਕੀ ਬਾਅਦ ਉਹ ਸੁਬਹ ਗੱਲਾਂ ਕੀ ਲਿਖਾ ਪਹਿਲੇ ਇੰਨਾ ਚਵਾਵਾਂਗੇ ਨਾ ਫਿਰ ਤਾਂ ਯਕੀਨ ਹੁੰਦਾ ਵੀ ਹੋਏਗੀ। ਨਹੀਂ ਇਦਾਂ ਇਨਸ਼ਾਅੱਲਾ ਅੱਲਾ ਖੈਰ ਕਰੇ ਜਦੋਂ ਇਹਨੇ ਕਰ ਦੇਣਾ ਫਿਰ ਉਹ ਤੇ ਤੂੰ ਉੱਚੀ ਲੰਮੀ ਹੈ ਉਹਨੇ ਤੇ ਫਿਰ ਮੇਰੇ ਹਿਸਾਬ ਨਾਲ ਕਰਨਾ ਹੀ ਕਰਨਾ। ਫਿਰ ਤਾਂ ਨਾ ਪਈ ਯਕੀਨ ਹੋਏਗੀ। ਜ਼ਾਰੀ ਗੱਲ ਕਰਨਾ ਸੁਬਹ ਕਰੋ ਸੁਬਹ ਪਹਿਲਾਂ ਵੀ ਤੁਹਾਨੂੰ ਚਵਾਵਾਂਗੇ, ਫਿਰ ਉਹਨੂੰ ਵੀ ਚਵਾ ਕੇ ਤੁਹਾਨੂੰ ਯਕੀਨ ਕਰਾਵਾਂਗੇ। ਖਾਲੀ ਗੱਲੀ ਬਾਤ ਯਕੀਨ ਬੇਸ਼ੱਕ ਜੀ, ਇਨਸ਼ਾਅੱਲਾ ਜੀ, ਜ਼ਰੂਰ। ਬਾਕੀ ਮਾਸ਼ਾਅੱਲਾ ਬੱਕਰੀ ਬੜੀ ਪਿਆਰੀ ਹੈ ਤੁਹਾਡੀ। ਮੈਨੂੰ ਬੁਲਾਇਆ ਇਸ ਪਿਛਲੇ ਸੂਏ ਦੇ ਥੱਲੇ ਕੀ ਗੱਲ 2 ਪੱਠਾ ਹੀ ਉਹ ਵੀ ਹੁਣ ਮੇਰਾ ਖਿਆਲ ਹੈ ਕੋਈ 8 ਮਹੀਨੇ ਦੀ ਹੋਈਆਂ ਨੇ। ਪਾਣੀ ਦੇ ਹੋ ਗਈ ਸੋਈ ਨਹੀਂ ਹੋ ਗਈ। ਓਏ माशाल्लाह, चलो अल्लाह खैर करेगा। बाकी ये निकलती है भी शौक वास्ते रखनी नहीं देखी एक देती में तो वही बड़ी है। मैं नहीं लैनी, मैं तो नाज़रीन आते पिछले ही हो सकता किसी को पसंद आई है तो बंदा मंग लेंदा है। अच्छा चलो अल्लाह खैर किता सरकार जे ते उस बकरी ने ते इस बकरी ने जानिए ने इन्ना दुध कीता तो यही मैं तुहाडे को पट्ठ लैनी क्योंकि उसकी नस्ल तो को आ ही जानी मेरी बकरी मैंने ली फिर अल्लाह प्यार करे पिछले सूए की पट्ठ है ना जी 8 महीने की हो गई है उन्होंने चो कोई एक पट्ठ मैंने डिस्कस करनी। चलो देखना नहीं है, चलो खैर उदो ही तुहाडा फिर लड़ लुड़ के ले लाँगे। मैंने पता है किसी नहीं देनी पर लड़ लाँगे तुहाडे नाल कोई मत्था मार लाँगे। बसंत आ रही है पीछे पा लाँगे मेला भी आ रहा ना। हाँ मेला भी आ रहा है। चलो कुछ लोग बसंत बनाएंगे कुछ मेला वेखेंगे इस तरह ही पर फिलहाल तो असं बकरियाँ वेख रहे हैं। माशाअल्लाह नाज़रीन बकरी बड़ी खूबसूरत है। गोले भाई ने 5 किलो की आवाज़ दी है। इंशाल्लाह 3 महीने बाद सूपेगी। जिमें ही बकरी सूपेंदी है तो अल्लाह खैर करे फिर असी तुहानूं शौक करावांगे। माशाअल्लाह अब अच्छा पैर चुक चुक चलती है। अब मैनूं लगदा अपने चड्डे की वजह नाल जिहदा चड्डा वड्डा हुंदा है उहदी हालत ही उंज करदी है क्योंकि कारी बकरी जरा मारा थोड़ा गिल्ला है ठंड है सियाल दी जान। अच्छा ਤਾਂ ਕਰਦੀ ਮੈਂ ਕਿਹਾ ਨਹੀਂ ਤੇ ਕਈ ਬੱਕਰੀਆਂ ਨੂੰ ਨਾ ਉਹ ਚੱਡਾ ਵੱਡਾ ਹੈ ਜਿਹਨਾਂ ਨੂੰ ਇੰਦਾ ਵੀ ਤੁਸੀਂ ਜਦਾ ਚੁੱਕ ਚੁੱਕ ਤੋੜਨ ਦੀ ਆਦਤ ਪੈ ਜਾਂਦੀ। ਨਹੀਂ ਅੱਛਾ ਉਹ ਗੱਲ ਉਹ ਜਦੋਂ ਹੋਰ ਗੋ ਚੁੱਕਣ। ਅੱਛਾ ਪਹਿਲੇ ਚੁੱਕਣ नहीं मैं तो अपने हिसाब से ਗੱਲ करके मुझे नहीं पता। चलिए नाज़रीन इंशाल्लाह आपसे नेक्स्ट वीडियो में फिर से मुलाकात होगी एक नई बकरी एक नए शौक के साथ। तब तक इजाज़त दें, हमारे चैनल को सब्सक्राइब करें, बेल आइकन पे क्लिक करें ताकि हमारी वीडियोस आपको मिलती रहें। थैंक यू, अल्लाह हाफिज़।